ਬਾਅਦ ਚ क्योंकि कई ठेकेदार ਹੁੰਦੇ ਆ, ठेकेदारां ਦੇ ਬੰਦੇ ਪੈ ਜਾਂਦੇ ਆ। वैसे ਤਾਂ ਇਹ ਵੀ ਪੈ ਕੇ ਉੱਠ ਖੜੇ ਸੀਗੇ, ਕੰਮ बहुत ਵਧੀਆ ਕਰਦੇ ਆ। ਇਹ ਬੰਦੇ ਇਮਾਨਦਾਰ ਬੰਦੇ ਆ। ਇੱਥੇ ਆਪਾਂ ਲੁਕਿੰਗ ਗਲਾਸ ਸ਼ੀਸ਼ਾ ਪੇਸਟ ਕਰ ਦਾਂਗੇ, ਕੱਲ ਨੂੰ ਆ ਜਾਊਗਾ। ਆ 4 ਦਰਾਜ ਪਾਏ ਆ ਵਾਈਟ ਦੇ, ਤੇ ਬਾਕੀ ਉੱਪਰ ਲਾਈਟ ਲਾਉਣੀ ਹੋਈ ਜਿਹੜੀ, ਜੇ ਤਾਂ ਲੱਗ ਜੂਗੀ, ਜੇ ਨਾ ਲਾਉਣੀ ਹੋਈ ਤਾਂ ਨਾ ਵੀ ਲੱਗੂਗੀ। ਬਾਕੀ ਕੈਮਰਾਮੈਨ ਨੂੰ ਬੇਨਤੀ ਆ ਇੱਧਰ ਆ ਕੇ ਥੋੜਾ ਜਿਹਾ ਆਪਾਂ ਇਹਨਾਂ ਨੂੰ ਦਿਖਾ ਦਈਏ ਪੋਜ ਪਾਜ ਬਣਾ ਕੇ। ਤੇ ਆ ਆਪਣਾ ਲੂਰ ਵਗੈਰਾ ਲੱਗਾ, ਦਰਾਜ ਦੇ ਆਪਾਂ 2 ਪਾਏ ਆ, ਲਾਈਟਾਂ ਵਿੱਚ ਦਿੱਤੀਆਂ, ਲੈਦਰ ਵਿੱਚ ਦਿੱਤੇ ਆ। ਤੇ